ਤਾਂ ਨਿੱਕੇ ਜਿਹਾ ਹੋਣੀ ਟਰਾਲੀ ਤੇ ਜਿਹੜੀ ਆ ਫਸਦੀ ਪਈ ਹੈ ਨਾ, ਇਹ ਟਰਾਲੀ ਬੜੀ ਔਖੀ ਨਿਕਲਦੀ ਹੈ। ਆਹ ਸਾਹਮਣੇ ਵਾਲੀ ਟਰਾਲੀ ਕਿਤਨੀਆਂ ਨੇ ਭਈਆ 2 2 4 2 6 7 ਟਰਾਲੀਆਂ ਪਾਈਆਂ ਕੱਲੀਆਂ ਟਰੈਕਟਰ 7 ਟਰੈਕਟਰ ਕੱਲੇ ਦੇਖੋ ਕੀ ਬਣਦਾ ਇਹਦਾ। ਇਹ ਟਰੈਕਟਰਾਂ ਦੀ ਹਿੰਮਤ ਤੇ ਨਿਕਲਣੇ ਸਹੀ ਹੈ ਜੀ, ਗਈ ਹੈ ਟਰਾਲੀ ਗਈ ਹੈ। ਪਰ ਟਰੈਕਟਰ ਦਾ ਹੀ ਬੜਾ ਧੂੰਆਂ ਹੈ ਪਿਆ। चेक कर ट्राली फसी हुई है, ये भी निकल गई है।